दिनों दिन वध रही वारदातावां ते इन्हां दे शिकार हो रहे नौजवान मुंडे। हुण एक मामला सामने आ रहा है संगरूर दे अधीन पैंदे कैंपर पिंड तों, जिथे कि 16 साल दा मुंडा अपने घर दे विच ही अपने माँ बाप दे नाल मौजूद सी। पर उस समय एक हरकत हुंदी है, घर दे दरवाजे ते कोई आउंदा है अते इस मुंडे नूं कहिंदा है कि साडे नाल चल। 16 साल का मुंडा जो कि अपने घर के बैठ के पिता के नाल टीवी देख रहा सी, बिना कुछ सोचे समझे अते घरदियां नूं दसे उस मुंडे दे नाल चला जांदा है, सिर्फ ये कहिंदे हुए कि मैं जल्द ही वापस आ जावांगा। इस दे वड्डे भरा नूं शक तां सी कि आखिरकार यह मुंडा घर तों बुलाण क्यों आया, पर फिर भी उसने अपने भरा नूं बार बार फोन किया, उन्हां मुंडियां नूं फोन करता रहा। एक दो बार तो फोन चक्या कि असी पेट्रोल भरवा रहे हाँ, कदे कहिंदे सी कि असी टेप भरवाण आए हाँ, पर उस तो बाद वड्डे भरा दा फोन चकना भी बंद कर दिता। कुछ ही समय मगरों भरा नूं किसी होर दा फोन आता है जिन्हां दे वल्लों दस्या जांदा है कि तेरा मोटरसाइकल इत्थे टुटिया होया। भरा ने दस्या सी कि कीवें घर दे विच आ के मुंडियां दे वल्लों ना सिर्फ उसके भरा नूं लिजाया गया सगों ये भी कहा गया सी कि तेरे आला मोटरसाइकल ही लैके चलते हाँ। हुण जदों उसके भरा दा मोटरसाइकल राह दे विच टुटिया मिलिया तां उत्थे मौजूद लोगों के वलों अते पुलिस वालियां दे वलों खुल के खबर सामने आ रही है कि किस तरह के नाल 16 साल मुंडे दे इस मोटरसाइकल दे विच पहलां बाकी दे मुंडियां ने गड्डी दे नाल टक्कर मारी अते उस तो बाद उन्हां मुंडियां दी कुट कटापा भी कीता। इस दे चलदे ही 16 साल मुंडा अते उस दे नाल एक होर मौजूद व्यक्तियां दीआं लत्तां तक टुट गईआं ते इधर इस दे भरा दी जान भी चली गई। आओ सुणदे हां उस दे वड्डे भरा तों कि किन्ना दुख इस समय उहदे शब्दां दे विच है, उहदी अक्खां दे विच हंझू ने अते रो रो के अपने भरा दे बारे उह सब कुछ दसदे होए इंसाफ दी मांग कर रिहा। मेरे पापा को टीवी देख रहे थे जी, एक अपने पिंड का ही मनप्रीत मुंडा जी राजपूतों का जी, वह अपने घर आया पहला फोन करे जी उन्होंने, फिर अपने घर आया जी घरों लै गया, बाहर गया जी मैं पिछे गया, फिर वो अंदर फिर आया कहिंदा मोटरसाइकिल भी तेरे वाली कढ लै, मोटरसाइकिल साडे वाली लैके उन्होंने लै गए जी। उस तो बाद इन्होंने जीवन वाले पंप से पेट्रोल पवाया जी, मनप्रीत ने जी, सिमरन ने जी, जूरू ने जी, ये अपने पिंड दी सीगे जी। तो उस तो बाद मैनू एवें सी मैं कहते दिड़बे कम गए, मैं रवि नूं पुछया कित्थे हो, कहिंदा मैं दिड़बे कम गया, जिहड़ा नाल लैके गया सी मैं उहदे नाल गल कराई, उहदे नाल गल करी जी उहनूं कहा मैनू, कहिंदा बस फिल्म भरा के असीं आ गए। उस तो बाद मैं जी 2-2.5 घंटे बाद मैं फिर फोन करिया, फोन नहीं चुके मेरे मनप्रीत राणी ने जी, 6 बार फोन करे, 1 बार फोन नहीं चुक्या जी। उस तो बाद मैनू कैंपर तो फोन आई, कुछ मैनू उरों भी दस्या जी, तेरा कहिंदे मोटरसाइकिल फुटिया पिया जी, मैं उन्होंने पूछया मैं किमें फुट गया दसता तो, मैं मेरा मोटरसाइकिल मेरे लवे है, वो कहिंदे भी तेरा दूसरा, तो मैं फिर फटाफट उत्थे जाके देखिया जी मोटरसाइकिल फुटिया पिया जी साडा जी, मेरे ब्रदर नूं लै गए एंबूलेंस भेजती सी कैंपर तो, मोटरसाइकिल भी उस तो बाद जी मेरा पता नहीं कौन उत्थों चक के थाने च पहुँचाया। हादसा की होया, किस तरह डैथ हो गई? डैथ तो कुटिया जी उत्थे गड्डी उपर चाढ़ी है जी। किन्ना ने कुटिया? मैं तो जी तिना नाम दसूंगा जी, मनप्रीत, सिमरन जी, तो जूरू जी। रौला की सी इन्हां दा? रौला नहीं मैनू पता की रौला सी इन्हां दा, पता नहीं। ਹੁਣ ਬੈਠੋ ਜੀ ਮੈਂ? ਹਾਂਜੀ। ਕਾਰਵਾਈ ਕੋਈ ਪੁਲਿਸ ਵੱਲੋਂ? ਹਾਂਜੀ ਕੀਤੀ ਗਈ ਹੈ। ਹਾਂਜੀ ਕੀ ਕਾਰਵਾਈ ਕੀਤੀ ਗਈ? ਦਰਖਾਸਤ ਦਿੱਤੀ ਹੈ ਜੀ। ਬੰਦੇ ਅਰੈਸਟ ਪਾਈ ਹੈ? ਹਾਂਜੀ, ਇੱਕ ਅਰੈਸਟ ਸਿਮਰਨ ਦੀ ਪਾਈ ਹੈ ਜੀ, ਇਹਦੀ ਸਿਮੂ ਦੀ ਜੀ। ਕੀ ਮੰਗ ਕਰਦੇ ਹੋ? ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਜੀ। ਜੋਰਾ ਸਿੰਘ ਜੀ, ਹਾਂ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ? ਇਹ ਘਟਨਾ ਵਾਪਰੀ ਹੈ ਬਾਈ ਜੀ, ਬਹੁਤ ਨਿੰਦਣਯੋਗ ਗੱਲ ਹੈਗੀ। ਠੀਕ ਹੈ, ਇਹ ਬੇਟਾ ਕਦੇ ਵੀ ਘਰ ਤੋਂ ਬਾਹਰ ਨਹੀਂ ਸੀ ਗਿਆ, ਇਹਨੂੰ ਜੋ ਵੀ ਬਿਠਾ ਕੇ ਲੈ ਕੇ, ਇਕੱਲਾ ਉਹਨਾਂ ਦੇ ਸੀਮਤ ਨਹੀਂ, ਇਹ ਪਰਿਵਾਰ ਨੂੰ ਨਹੀਂ ਨਾ ਪਤਾ ਜਿਹਦੇ 'ਤੇ ਬੀਤਦੀ ਹੈ ਭਰਾਵਾ, ਉਹਨੂੰ ਕੋਈ ਪਤਾ ਨਹੀਂ। ਠੀਕ ਹੈ, ਇਹਨਾਂ ਨੂੰ ਚੱਕ ਕੇ ਲਗਾਏ ਨੇ ਨਾਲ ਲੈ ਗਏ, ਪਰ ਸਾਡੇ ਪਿੰਡ ਦੇ ਜਿਹੜੇ ਬੰਦਿਆਂ ਦਾ ਟਾਈਮ ਬੰਨਿਆ ਹੋਇਆ ਸੀ, ਸਿੰਦੜਾਂ ਦਿਆਂ ਦਾ ਅਤੇ ਆਪਣਾ ਕੈਂਪਰ ਦਿਆਂ ਦਾ ਅਤੇ ਇੱਕ ਰੋਗਲੇ ਦੇ ਨੇ, ਸਾਨੂੰ ਇਹ ਪਤਾ ਲੱਗਣਾ ਚਾਹੀਦਾ ਹੈਗਾ ਵੀ ਕੈਂਪਰ ਦੇ ਕੌਣ ਨੇ, ਸਿੰਦੜਾਂ ਦੇ ਕੌਣ ਨੇ, ਜੋ ਸਾਡੇ ਪਿੰਡ ਦੇ ਨੇ ਚਾਹੇ ਸਾਡੇ ਖੁਦ ਨੇ, ਠੀਕ ਹੈ ਜੀ, ਜਿਹੜੇ ਨੇ ਕਾਰਵਾਈ ਕਰਵਾਈ ਹੈ। ਸਰ, ਇੱਕ ਲੜਾਈ ਹੋਈ ਸੀ ਜੀ, ਇੱਕ ਲੜਕੀ ਡੈਥ ਹੋਈ, ਕੀ ਮਾਮਲਾ ਹੈ ਸਰ?
ਇਹ ਜੀ 22 ਤਰੀਕ ਨੂੰ ਇੱਕ ਲੜਾਈ ਹੋਈ ਸੀਗੀ ਕੈਂਪਰ ਪਿੰਡ ਵਿੱਚ ਹੋਈ ਸੀ ਅਤੇ ਉਹਦੇ ਅਸੀਂ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਅਤੇ ਅਸੀਂ ਪਰਚਾ ਦਰਜ ਕਰ ਦਿੱਤਾ ਸੀਗਾ ਜੀ ਅਤੇ ਇਨਫੋਰਮੇਸ਼ਨ ਸਾਨੂੰ ਇਹ ਮਿਲੀ ਸੀ ਕਿ ਇੱਕ ਲੜਕਾ ਹੈਗਾ ਜੀ ਗਿਆਨ ਸਿੰਘ ਜਿਹਦੀ ਲੱਤਾਂ ਟੁੱਟ ਗਈਆਂ ਸੀਗੀਆਂ ਅਤੇ ਰਜਿੰਦਰਾ ਹਸਪਤਾਲ ਦਾਖਲ ਸੀਗਾ ਉਹ ਅਤੇ ਜਦ ਉਹਦਾ ਰੁਕਾ ਆਇਆ ਅਸੀਂ ਬਿਆਨ ਦਰਜ ਕਰ ਆਪਣਾ ਪਰਚਾ ਦਰਜ ਕਰ ਦਿੱਤਾ ਸੀਗਾ ਅਤੇ ਨੈਕਸਟ ਮੋਰਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਇੱਕ ਹੋਰ ਵੀ ਸੀਗਾ ਮੁੰਡਾ ਵਰਿੰਦਰ ਕੁਮਾਰ ਜਿਹਦੀ ਕਿ ਡੈਥ ਹੋ ਗਈ ਸੀ ਸਵੇਰੇ ਅਤੇ ਉਹਦੇ 'ਚ 302 ਦਾ ਵਾਧਾ ਕਰਕੇ ਤਫਤੀਸ਼ ਜਾਰੀ ਹੈ ਅਤੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਅਰੈਸਟ ਕੀਤਾ ਜਾਵੇਗਾ। ਸਰ ਕਾਰਨ ਕੀ ਸੀ ਜੀ ਲੜਾਈ ਦਾ? ਹਾਂ ਇਹਨਾਂ ਦਾ ਜੀ ਦੋ ਗਰੁੱਪਸ ਹੈਗੇ ਨੇ, ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਸੀਗਾ ਜਿਸ ਨੂੰ ਲੈ ਕੇ ਇਹ ਇਹਨਾਂ ਦਾ ਲੜਾਈ ਝਗੜਾ ਵੱਧ ਗਿਆ ਅਤੇ ਜਦ ਗੱਡੀ ਵਿੱਚ ਮਾਰੀ ਇਹਨਾਂ ਨੇ ਉਹ ਮੁੰਡੇ ਆ ਰਹੇ ਸੀਗੇ ਮੋਟਰਸਾਈਕਲ 'ਤੇ ਅਤੇ ਗੱਡੀ ਵਿੱਚ ਮਾਰੀ, ਗੱਡੀ ਵਿੱਚ ਮਾਰ ਕੇ ਉੱਤਰ ਕੇ ਗੱਡੀ 'ਚੋਂ ਇਹਨਾਂ ਨੂੰ ਹੋਰ ਕੁੱਟਿਆ ਮਾਰਿਆ ਜਿਹਦੇ ਕਰਕੇ ਇਹ ਹੋਇਆ ਜੀ। ਸਰ ਕਿਹਾ ਜਾ ਰਿਹਾ ਕੋਈ ਕਬੂਤਰਬਾਜ਼ੀ ਨੂੰ ਲੈ ਕੇ ਜਾਂ ਕੋਈ ਹੋਰ ਰੰਜਿਸ਼ ਸਾਹਮਣੇ ਹੈਗੀ? ਨਹੀਂ, ਜੋ ਵੀ ਹੈਗਾ ਇਨਵੈਸਟੀਗੇਸ਼ਨ ਵਿੱਚ ਵੈਰੀਫਾਈ ਕੀਤਾ ਜਾਊਗਾ ਅਤੇ ਜਿਹੜੀ ਕਾਰਵਾਈ ਕੀਤੀ ਜਾਊਗੀ। ਕਿੰਨੇ ਜਣਿਆਂ 'ਤੇ ਪਰਚਾ ਦਰਜ ਹੈ ਸਰ? ਇਹ ਜੀ 4 ਜਣਿਆਂ 'ਤੇ। ਖਬਰ ਸਾਹਮਣੇ ਆ ਰਹੀ ਹੈ ਸੰਗਰੂਰ ਦੇ ਪਿੰਡ ਕੈਂਪਰ ਤੋਂ, ਜਿੱਥੇ ਨੌਜਵਾਨਾਂ ਦੇ ਵੱਲੋਂ ਆਪਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਨੂੰ ਖਤਮ ਕਰ ਦਿੱਤਾ ਗਿਆ। 16 ਸਾਲ ਦਾ ਮੁੰਡਾ ਜਿਹੜਾ ਆਪਣੇ ਘਰ ਦੇ ਵਿੱਚ ਆਪਣੇ ਪਿਓ ਦੇ ਨਾਲ ਬੈਠ ਕੇ ਟੀਵੀ ਦੇਖ ਰਿਹਾ ਸੀ, ਪਰ ਅਚਾਨਕ ਉਸਦੇ ਘਰ ਇੱਕ ਮੁੰਡਾ ਆਉਂਦਾ ਅਤੇ ਉਸਨੂੰ ਆਪਣੇ ਨਾਲ ਬਾਹਰ ਲੈ ਕੇ ਜਾਂਦਾ। ਇਸ ਮੁੰਡੇ ਦੇ ਵੱਡੇ ਭਰਾ ਨੂੰ ਪਹਿਲਾਂ ਹੀ ਸ਼ੱਕ ਹੋ ਗਿਆ ਸੀ, ਜਿਸ ਦੇ ਚੱਲਦੇ ਉਸਨੇ ਇੱਕ ਨਹੀਂ ਸਗੋਂ ਲਗਾਤਾਰ ਬਾਰ ਬਾਰ ਕਈ ਫੋਨ ਕੀਤੇ, ਪਰ ਇਸਦਾ ਫੋਨ ਨਹੀਂ ਚੱਕਿਆ ਗਿਆ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਜਿਸ ਲੜਕੇ ਨੂੰ ਖਤਮ ਕੀਤਾ ਗਿਆ ਉਹ ਆਪਣੇ ਘਰ ਦੇ ਵਿੱਚ ਹੀ ਬੈਠਾ ਹੋਇਆ ਸੀ, ਉਹ ਘਰ ਤੋਂ ਬਾਹਰ ਵੀ ਘੱਟ ਹੀ ਨਿਕਲਦਾ ਸੀ। ਇਸੇ ਦੌਰਾਨ ਉਸਦਾ ਦੋਸਤ ਉਸਦੇ ਘਰ ਆਇਆ ਅਤੇ ਉਸਨੂੰ ਆਪਣੇ ਨਾਲ ਲੈ ਗਿਆ। ਕੁਝ ਘੰਟਿਆਂ ਬਾਅਦ ਪਤਾ ਲੱਗਦਾ ਹੈ ਕਿ ਉਸਦੇ ਮੋਟਰਸਾਈਕਲ ਦੀ ਭੰਨ ਤੋੜ ਕੀਤੀ ਗਈ ਹੈ ਅਤੇ ਲੜਕੇ ਨੂੰ ਵੀ ਜ਼ਖਮੀ ਹਾਲਤ ਦੇ ਵਿੱਚ ਐਂਬੂਲੈਂਸ ਰਾਹੀਂ ਸੰਗਰੂਰ ਅਤੇ ਫਿਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਸਨੇ ਦਮ ਤੋੜ ਦਿੱਤਾ। ਇਹ ਘਟਨਾ 3 ਦਿਨ ਪਹਿਲਾਂ ਦੀ ਦੱਸੀ ਜਾ ਰਹੀ ਹੈ ਅਤੇ ਉੱਧਰ ਪਿੰਡ ਦੇ ਲੋਕਾਂ ਦਾ ਇਸ ਸਾਰੇ ਮਾਮਲੇ ਨੂੰ ਲੈ ਕੇ ਕਹਿਣਾ ਹੈ ਕਿ ਇਹ ਲੜਾਈ ਆਪਸੀ ਰੰਜਿਸ਼ ਕਰਕੇ ਹੋਈ ਸੀ। ਇਸ ਦੇ ਵਿੱਚ 3 ਪਿੰਡਾਂ ਦੇ ਨੌਜਵਾਨ ਮੁੰਡੇ ਸ਼ਾਮਲ ਨੇ, ਉਹਨਾਂ ਨੇ ਹੀ ਲੜਾਈ ਦਾ ਸਮੇਂ ਤੈਅ ਕੀਤਾ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਗ੍ਰਿਫਤਾਰੀ ਵੀ ਕੀਤੀ ਹੈ। ਦੱਸ ਦਈਏ ਕਿ ਦੂਜੇ ਪਾਸੇ ਦੜਬਾ ਦੇ DSP ਪ੍ਰਿਥਵੀ ਸਿੰਘ ਚਾਹਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਸੀ ਕਿ 22 ਮਈ ਨੂੰ ਆਪਸੀ ਰੰਜਿਸ਼ ਦੇ ਚੱਲਦੇ ਲੜਾਈ ਹੋਈ ਸੀ। ਇਸ ਦੇ ਵਿੱਚ ਕੈਂਪਰ ਪਿੰਡ ਦੇ 16 ਸਾਲਾ ਨੌਜਵਾਨ ਮੁੰਡੇ ਨੂੰ ਖਤਮ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ। ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਝਗੜੇ ਦੇ ਪਿੱਛੇ ਦਾ ਕਾਰਨ ਕੀ ਸੀ। ਫਿਲਹਾਲ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਅਤੇ ਬਾਕੀਆਂ ਦੀ ਭਾਲ ਛਾਪੇਮਾਰੀ ਕਰਕੇ ਕੀਤੀ ਜਾ ਰਹੀ ਹੈ। ਬਟ ਉੱਥੇ ਜਾ ਕੇ ਦੇਖਿਆ ਜੀ, ਮੋਟਰਸਾਈਕਲ ਫੁੱਟਿਆ ਪਿਆ ਸੀ ਸਾਡਾ ਜੀ। ਮੇਰੇ ਬ੍ਰਦਰ ਨੂੰ ਲੈ ਗਏ, ਐਂਬੂਲੈਂਸ ਭੇਜਤੀ ਸੀ ਕੈਂਪਰ ਤੋਂ, ਮੋਟਰਸਾਈਕਲ ਵੀ ਉਸ ਤੋਂ ਬਾਅਦ ਜੀ ਮੇਰਾ ਪਤਾ ਨਹੀਂ ਕੌਣ ਉੱਥੋਂ ਚੱਕ ਕੇ ਥਾਣੇ 'ਚ ਪਹੁੰਚਾਇਆ। ਹਾਦਸਾ ਕੀ ਹੋਇਆ, ਕਿਸ ਤਰ੍ਹਾਂ ਡੈਥ ਹੋਈ? ਡੈਥ ਤਾਂ ਕੁੱਟਿਆ ਜੀ ਉੱਥੇ, ਗੱਡੀ ਉੱਪਰ ਚਾੜੀ ਹੈ ਜੀ। ਕਿੰਨਾ ਨੇ ਕੁੱਟਿਆ? ਮੈਂ ਤਾਂ ਜੀ ਤਿੰਨਾਂ ਦਾ ਹੀ ਨਾਮ ਦੱਸੂਗਾ ਜੀ, ਮਨਪ੍ਰੀਤ, ਸਿਮਰਨ ਜੀ ਅਤੇ ਜੁਰੂ ਜੀ। ਰੌਲਾ ਕੀ ਸੀ ਇਹਨਾਂ ਦਾ? ਰੌਲਾ ਨਹੀਂ ਮੈਨੂੰ ਪਤਾ ਕੀ ਰੌਲਾ ਸੀ ਇਹਨਾਂ ਦਾ, ਪਤਾ ਨਹੀਂ। ਹਾਂਜੀ, ਕਾਰਵਾਈ ਕੋਈ ਪੁਲਿਸ ਵੱਲੋਂ? ਹਾਂਜੀ ਕੀਤੀ ਗਈ ਹੈ। ਹਾਂਜੀ ਕੀ ਕਾਰਵਾਈ ਕੀਤੀ ਗਈ? ਦਰਖਾਸਤ ਦਿੱਤੀ ਹੈ ਜੀ। ਹਾਂਜੀ, ਕਰੈਸਟ ਸਿਮਰਨ ਦੀ ਪਾਈ ਹੈ ਜੀ, ਇਹਦੀ ਸਿਮੂ ਦੀ ਜੀ। ਕੀ ਮੰਗ ਕਰਦਾ? ਸਾਨੂੰ ਇਨਸਾਫ ਮਿਲਣਾ ਚਾਹੀਦਾ।